ਉਹ ਤੁਹਾਡੀ ਲੱਖੜੇ ਹਣ ਮਲ ਗਿਆ ਬੱਚੇ ਮੂਤ ਲੈ ਮਿੱਟਣਾ ਦੇ ਨਾਲ ਉਹ ਕੀੜੇ ਭਰਾ ਆ ਤੱਬੀ ਬੰਨੋ ਦੀ ਨੂੰ ਸਾਫ਼ ਕਰ ਓਏ ਨੂੰ ਸਾਫ਼ ਕਰ ਦੇ ਸਾਰਾ ਦਾ ਮੂੰਹ ਲਪੜਿਆ ਮੂੰਹ ਤੇ ਪੈਣ ਨੂੰ ਆ ਮਾਰ ਦੇ ਕੱਪੜਾ ਯਾਰ ਚੋਦਾ ਮੈਂ ਕਹੀ ਜਾਣਾ ਮਾਂ ਕਿਉਂ ਦੂ ਦੁਪਹਿਰੇ ਪੀ ਜਾਣਾ ਦੱਸ ਹਵੀ ਨਹੀਂ जनानी आगर दी किराए ते नहीं लैंदी हुई है मैं तेरी बहुत इज्जत करदा थी पर तू इज्जत करवानी नहीं हैगी मेतों मेरा बारा मेरी तीवी है मैं जदो मर्जी लेके आवा जदो मर्जी लेके जावा मुल दी नहीं लेके आवे चकली जमे सर भाड़ दू लगती है ਚੱਲ ਭਾਈ ਚੱਲ ਭਾਈ ਸੱਚੀ ਬੋਲ ਰਿਹਾ ਸੀ ਆਵਾਂਗੇ ਮੇਰੇ ਬਹੂਆ ਮੇਰੇ ਮਰਜ਼ੀ ਲੱਗੀ ਬੋਲਦੀ ਐ ਹਾਂ ਇਹ ਗੱਲ ਦੱਸਿਆ ਇਹ ਦੱਸਿਆ ਭਾਈ ਸਾਨੂੰ ਥੋੜੇ ਬਾਅਦ ਰੱਖਦਾ ਡਰਾਉਂਦੀ ਨਹੀਂ ਇਹ ਠੰਡਾ ਹੋ ਜਾ ਠੰਡਾ ਤਾਪਦੇ ਨਹੀਂ ਉਹਦੇ ਮੁੱਛ ਕੇ ਲੱਗਿਆ ਮੇਰੀ ਗੱਲ ਤਾਂ ਸੁਣ ਲਾ ਮੇਰੀ ਗੱਲ ਸੁਣ ਲਾ ਇੱਧਰ ਕਿੱਧਰ ਮੁੱਛ ਹੈ ਉਹ ਪਹਿਲਾਂ ਆਇਆ ਆਲਾ ਓਏ ਓਏ ਇਹਨਾ ਇਹਨਾ ਨਾ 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 ਮਾਰੀ ਮਾ ਨਾ ਨਾ ਲੜ ਦੇ ਨੂੰ ਲੜ ਓ ਨਾ ਓਏ ਅੰਦਰ ਜਾ ਅੰਦਰ ਜਾ ਮੇਰਾ ਸਾਲਾ ਓ ਦੱਸਿਆ ਏ ਮਾਰ ਦੇ ਮੇਰੀ ਗੱਲ ਸੁਣ ਲਾ ਓਏ ਮੇਰੀ ਗੱਲ ਸੁਣ ਲਾ ਮੇਰੀ ਮੇਰੀ ਗੱਲ ਆ ਫੜਾ ਓੜਾ ਆ ਫੜਾ ਛੱਡ ਭਾਈ ਛੱਡ ਭਾਈ रजिस्ट्री मेरे नाम है डंडा चकदा प्यो वर्गा डंडा चकदा कोई ना मेरी गल
ਮੇਰੀ ਗੱਲ ਸੁਣ ਲਾ ਭਾਈ ਮੇਰੀ ਤੂੰ ਬਾਇਆ ਕਰੋ ਕਰੋ ਨਾ ਬਾਇਆ ਬਾਇਆ ਮੜਾ ਲੱਗ ਦੀ ਆਏ ਅੰਦਰ ਬੈਠੀ ਆਏ ਮੜ ਕੇ ਕਹੋ ਭਾਈ ਤੁਸੀਂ ਜਲੂਸ ਕੱਢਦੇ ਹੋ ਕਹੋ ਲੋਕਾਂ ਨੂੰ ਜਲੂਸ ਕੱਢਣਾ ਮੇਰੀ ਗੱਲ ਸੁਣ ਲਾ ਕੁੜੀਏ ਵਿੱਚ ਐ ਨਹੀਂ ਬੋਲ ਦਿੰਦੇ ਮੇਰੀ ਗੱਲ ਸੁਣ ਤੂੰ ਮੜਾ ਤੂੰ ਆ ਮੜਾ ਸਿਆਣਾ ਬੰਦਾ ਆਪਾਂ ਗੱਲ ਕਰਦੇ ਆ ਹੈ ਗੱਲ ਦਾ ਕਰ ਲਈਏ ਜਿਹੜਾ ਤੂੰ ਬਦੇ ਤਾਣੇ ਕੋਈ ਨਾ ਭਾਈ ਜਿਹਦਾ 15 ਲੱਖ ਦੀ ਆਪੇ ਦੇ ਦੂ ਤੈਨੂੰ ਵੀ ਚੱਕਰ ਘਰੇ ਨਾ ਘਰੇ ਨਾ ਗੌਰੀ ਦੇ ਨਾਲ ਲੜਦੇ ਨਹੀਂ ਹੁੰਦੇ ਅਰੇ ਜਵਾਖਾ ਨੂੰ ਪਾਲਾ ਦੇਨੂੰ ਇਹਨੂੰ ਨਹੀਂ ਸ਼ਰਮ ਆਉਂਦੀ ਇਹਨੂੰ ਨਹੀਂ ਸ਼ਰਮ ਆਉਂਦੀ ਇਹਨੇ ਬਾਡਾ ਲਾ ਰੱਖਿਆ ਘਰ ਨੂੰ ਇਹਨੇ ਲਾ ਰੱਖਿਆਗਾ ਉਹ ਭਾਈ ਕੋਈ ਨਾ ਇਹ ਹੈ ਸਾਰੇ ਕਮਰਾ ਸਾ ਹੁਣ ਪੈ ਗਿਆ ਮੇਰੇ ਸਾਹ ਨਾਲੇ ਹੀ ਆ ਮਾਰ ਕੇ ਨਾ ਕੱਟ ਨਹੀਂ ਕਰਦਾ ਤੇਰੇ ਮੈਂ ਬਾਏ ਦਾ ਆ ਹਾਂ ਹਾਂ ਦਾ ਸਾ ਮੇਰੀ ਗੱਲ ਸੁਣੋ ਇਹ ਤੇ ਕਰਾਉਣਾ ਕੀ ਆ ਤੁਸੀਂ ਮੈਨਾਂ ਨੂੰ ਤਾਂ ਗੱਦ ਤਾ ਵੀਰੇ ਬੋਲੀ ਨਾ ਹਾਂ ਤੂੰ ਨਾ ਬੋਲੀ ਕੋਈ ਨਾ ਬੋਲੋ ਜਨਾਨੀਆਂ ਨਾ ਜਨਾਨੀਆਂ ਨਾ ਬੋਲੋ 2 ਮਿੰਟ ਹਾਂ ਮੈਨੂੰ ਅੰਦਰ ਬੰਦ ਕਰਤਾ ਕੁੱਤਿਆਂ ਵਾਂਗੂ ਕੀ ਗੱਲ ਭਾਈ ਮੈਂ ਕੁੱਤਾ ਬਿੱਲਾ ਕੁੱਤਿਆਂ ਬਿੱਲੜੇ ਲੱਛਣ ਨੇ ਤੇਰੇ ਲੱਛਣ ਨੇ ਤੇਰੇ ਭਾਈ ਦੱਸਿਆ ਫਰੀਕ ਭੰਡ ਜਿਹਾ ਮੂੰਹ ਮਾਰਦਾ ਤੂੰ ਦੋ ਦਿਨ ਬਿਮਾਰ ਰਿਹਾ ਤੇਰੀ ਬਹੂ ਠੰਡੀਆਂ ਬੱਤੀਆਂ ਸਿਆਲ ਚ ਮੈਨੂੰ ਰੋਟੀਆਂ ਦਿੰਦੀ ਰਹੀ ਹੈ ਠੰਡਾ ਦੁੱਧ ਚੂਰੀ ਕੁੱਟ ਕੇ ਦੇ ਕਰੇ ਵੀ ਅੰਦਰੇ ਛਾਤੀ ਜਾਮ ਹੋ ਕੇ ਮਰ ਜੇ ਇਹ ਆਹੋ ਇਸ ਤਾਂ ਦਵਾਈ ਦਵੂਈ ਵੀ ਨਹੀਂ ਕਰਦੇ ਤੈਨੂੰ ਦਵਾਈ ਹੈਗੀ ਜੇ ਤੈਨੂੰ ਮਾਰਨ ਵਾਲੇ ਹੁੰਦੇ ਤੇਰਾ ਪਹਿਲੀ ਸੰਗੀ ਦੱਬ ਦਿੰਦਾ ਤੇਰਾ ਪਹਿਲੀ ਗੱਲ ਘੋਟ ਦਿੰਦਾ ਸੀ ਤੇਰਾ ਬਹੁਤ ਗਾੜੀ ਮਿਲਿਆ ਭਾਈ ਬਹੁਤ ਗਾੜੀ ਮਿਲਿਆ ਮੈਨੂੰ ਇਹ ਦੱਸ ਇਹ ਆਪਦੀ ਫਰਜ਼ਾਂ ਨਹੀਂ ਚੁੱਪ ਕਰਦਾ ਇਹ ਆਪਦੀ ਮਾਸੀ ਨੂੰ ਲਈ ਸੀ ਇਹ ਦੁੱਧ ਗਰਮ ਕਰ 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 ਪਿਉਂਦੀ ਰਹੀ ਹੈ ਮੈਨੂੰ ਠੰਡਾ ਬੱਤਾ ਫਿਰ ਚੋਂ ਕੱਢ ਕੇ ਦੁੱਧ ਦਿੰਦੇ ਪੁੱਤ ਤੂੰ ਇੱਥੇ ਮਰ ਜਾ ਮੈਂ ਕੇ ਹਰੀ ਮਰ ਗਿਆ ਨਹੀਂ ਤੂੰ ਜਿਹੜੇ ਹਾਰੇ ਚ ਕੌਲੇ ਧਰ ਪੀਤੇ ਨੇ ਗਾੜਨੇ ਵਾਲੇ ਦੁੱਧ ਦੇ ਉਹ ਤਾਂ ਅਸੀਂ ਬੋਲੀ ਨਹੀਂ ਹੈਗੇ ਮੈਸਾ ਕੌਣ ਸਮਝਦਾ ਦੁੱਧ ਕਿਹੜਾ ਚੋਕ ਕੇ ਆਉਂਦਾ ਕੱਖ ਗੰਡੇ ਦਾ ਕੌਣ ਕਰਦਾ ਮੈਂ ਬਸ ਵੀ ਆਵਰੇ ਮੈਂ ਸਾਲਿਆਂ ਦੀ ਆ ਕੀ ਲੈਣਾ ਭਾਈ ਦੱਸੀ ਮੜਾ ਕਿਸ ਮੇਰਾ ਮੈਂ ਸਾਦਾ ਪਾਰਾ ਪਿੰਡ ਚੋਂ ਆਹ ਪਸਮਾਨ ਵੰਡ ਲੈ ਆ ਜਾ ਵੰਡ ਵੰਡ ਆ ਜਾ ਵੰਡ ਚੋ ਘਰ ਵੰਡ ਲੈ ਆ ਜਾ ਵੰਡ ਠੀਕ ਹੈ ਆ ਜਾ ਵੰਡ ਲੈ ਅਸੀਂ ਅੱਜ ਤੋਂ ਬਾਅਦ ਤੂੰ ਮੇਰੇ ਨਾਲ ਮੱਥੇ ਲੱਗੀ ਮੈਂ ਤੇਰੇ ਨਾਲ ਲੱਗਦਾ ਸਾਹ ਮਵਦੀ ਮੈਂ ਤੇਰੇ ਮੱਥੇ ਲੱਗ ਕੇ ਕੀ ਕਰਨਾਗਾ ਇਹੀ ਤਾਂ ਠੀਕ ਆ ਭਾਈ ਗੱਲ ਛਾੜਿਆ ਭਾਈ ਕਾ ਨਿੱਤੇ ਲੱਖ ਦਾ ਸਾਹਬ ਕਰਕੇ ਲੈ ਕੇ ਇਸ ਨਾਲ ਆ ਜਾ ਕਰ ਮੇਰੇ ਨਾਲ ਗੱਲ ਮੇਰੇ 15 ਲੱਖ ਪਿਆ ਹੈ ਤੂੰ ਦੋ ਬੰਦੇ ਬੁਲਾ ਲੈ ਮੇਰੇ ਕੋਲ ਮੇਰਾ ਵੀਰਾ ਹੈਗਾ ਹਾਂ ਆਪੇ ਸਮਝ ਲਾਂਗੇ ਆਪੇ ਮੇਰੀ ਗੱਲ ਸੁਣ ਲੈ ਭਾਈ ਕਰ ਜਾ ਨਾਲੇ ਕੁੱਟੂ ਤੇਰੇ ਵੀਰ ਇਹ ਨਾ ਕੁੱਟਲੀ ਭਾਈ ਕੁੱਟਲੀ ਕੁੱਟਲੀ ਭਾਈ ਆ ਕੋਈ ਨਾ ਕੋਈ ਨਾ ਹਾਂ ਕੁੱਟਲੀ ਖੜ ਜਾ ਕੁੱਟਲੀ ਕੋਈ ਨਾ ਬੋਲ ਲੈ ਹਾਂ ਟੀਵੀ ਮਾਰ ਲੱਗ ਜਾ ਬੋਲ ਲੈ ਭਾਈ ਖੜ ਜਾ ਭਾ ਗੋਮਾ ਬੜੀ ਇੱਕ ਗੱਲ ਕਰ ਲੈ ਮੇਰੀ ਗੱਲ ਸੁਣ 15 ਲੱਖ ਦੀ ਗੱਲ ਕਰ ਤੇਰਾ ਘਰ ਹੈ 1 ਰੁਪਿਆ ਨਹੀਂ ਲੈਂਦਾ ਭਾਗੂ ਚ ਸਾਰਾ ਘਰ ਤੇਰਾ ਭਾਂ ਮਰ ਆ ਗਿਆ 15 ਲੱਖ ਦਾ ਘਰ ਇਹਨੂੰ ਮੈਂ ਲੈ ਲਾਂਗਾ ਪਰ ਮੈਨੂੰ ਮੈਂ ਨਵਾਂ ਘਰ ਲੈਣਾ ਮੈਂ ਲੈ ਕੇ ਦੂੰ ਮੈਂ ਲੈ ਕੇ ਦੂੰ ਮੇਰੇ ਯਾਰ ਨੂੰ ਨਵਾਂ ਘਰ ਕਿਹੜੀ ਭਾਂ ਕੋਠੜੀ ਲੈ ਕੇ ਦੇ ਲੈ ਕੇ ਦੂੰ ਹੋਗਾ ਮੈਂ ਹਾਂ ਆਪ ਤਾਂ ਤੂੰ ਭੈਣ ਦੀ ਜਿੱਥੇ ਮਰਜੀ ਰਹਿਦਾ ਜਿੱਥੇ ਮਰਜੀ ਖਾਣਾ ਇਹਨੂੰ ਘਰ ਮੈਂ ਲੈ ਕੇ ਦੂੰ ਇੱਕ ਮੇਰੀ ਗੱਲ ਲੈ ਕੇ ਹਾਂ ਵੱਡਾ ਭੈਣ ਦੀ ਫੇਰ ਦੀ ਤਰ੍ਹਾਂ ਹਾਂ ਹਾਂ ਗੱਲ ਸੁਣ ਆ 1.5 ਫੁੱਟ ਦਾ ਬੰਦਾ बड़ा मिठा बोल दिया फुल केर दिया मुझे हाँ जी तो एक अमेजिंग न्यूज़ है सारे दे लई ते मोस्ट बेट होस्ट कर रहा एक अमेजिंग गिव अवे रिपब्लिक डे 26 जनवरी के उपर ते तुहानू इहदे विच मौका मिलेगा 15 लाख जितने का ते एक ब्रांड न्यू आईफोन मोस्ट बेट के उपर तुहानू टॉप नोच गेम मिलनी है जिवें कि एविएटर अंदर बाहर ते ब्लैक जैकेट इस दे विच तुसी मनी एड ऑन ते विदड्रॉ वेरी ईजीली कर सकते हो ते इसकी सर्विस तुहानू 24x7 मिलेगी मैं गिव अवे ज्वाइन कर लिया ते आई एम वेरी एक्साइटेड ते तुहानू भी ज्वाइन कर लेना चाहिए एज ए सबसक्राइबर तुहानू एक प्रोमो कोड दिता जाएगा जिस नाल तुसी वेरी ईजीली ज्वाइन कर सकते हो ते ज्वाइन करना क्विक एंड ईजी है तुसी व्हाट्सएप के थ्रू भी कर सकते ਸਾਡਾ ਚੱਕ ਕੇ ਮੂੰਹ ਆ ਜਾਂਦਾ ਹੈਗਾ ਹੁਣ ਮੈਂ ਦੱਸ ਕੀ ਕਰਾਂ ਮੈਂ ਕਿਵੇਂ ਕੱਢਦਾ ਉਹਨੂੰ ਘਰੋਂ ਇਹ ਤਾਂ ਫਸੀ ਹੈ ਪੁੱਤ ਵਿਚਾਰੀ ਇਹ ਕੀ ਕਰੇ ਕਾਹਨੂੰ ਫਸੀ ਆ ਘੱਟੇ ਵੀ ਨਹੀਂ ਹੈਗੀ ਮੇਰੀ ਕੀ ਸੁਣਦਾ ਉਹ ਤੈਨੂੰ ਤਾਂ ਕੁਛ ਨਹੀਂ ਸਮਝਦਾ ਹੈਗਾ ਵੀ ਪੁੱਤ ਐਂ ਕਰ ਮੈਂ ਤਾਂ ਕਹਿੰਦੀ ਹਾਂ ਕਿ ਤੂੰ ਦੱਸ ਪੁੱਛ ਕਰ ਆਲਾ ਉਹ ਕਿਹਨੂੰ ਪੁੱਛੀਏ ਮਾਸੀ ਨੂੰ ਮਰ ਜਾਂਦੀ ਲੈ ਪੁੱਛਣ ਨੂੰ ਬਥੇਰਾ ਕੁਛ ਪਿਆ ਗਾ ਆ ਇਹਦੀ ਵੱਡੀ ਭੂਆ ਦੇ ਪ੍ਰੀਤ ਦੀ ਦੇ ਭਾਈ 10 ਬਰੇ ਹੋਏ ਸੀ ਵਿਆਹੀ ਨੂੰ 10 ਬਰੇ ਤੇਰੇ ਫੁੱਫੜ ਦੇ ਪਤਾ ਨਹੀਂ ਕੀ ਦਿਮਾਗ ਨੇ ਪੁੱਠੀ ਬੰਬਾਲੀ ਆਈ ਦਾਰ ਦੂਰ ਪੀ ਕੇ ਲਾਲ ਕਰੇ ਮਾਰਿਆ ਕਰੇ ਜਵਾਕ ਕੁੱਟ ਦਿਆ ਕਰੇ ਘੇਰਾਂ ਤੋਂ ਤੇਰੇ ਭੂਆ ਕੁੱਟ ਕੇ ਘਰੋਂ ਬਾਹਰ ਕੱਢਤੀ 2 ਸਾਲ ਤਾਂ ਵਿਚਾਰੀ ਸਾਡੇ ਬੂਹੇ ਬੈਠੀ ਰਹੀ ਹੈਗੀ ਹੈ ਫਿਰ ਅਸੀਂ ਭਾਈ ਉਹਨੂੰ ਕਿਹਾ ਕੁੜੀ ਨੂੰ ਸਮਝਾਇਆ ਭਾਈ ਤੇਰਾ ਘਰ ਮੁੱਦਾ ਹੋ ਜਾਊਗਾ ਤੂੰ ਘਰ ਛੱਡ ਕੇ ਆ ਗਈ ਹੈ
ਤੇ ਭਾਈ ਉਹਨੇ ਕੋਈ ਡਾਕਟਰ ਨਹੀਂ ਛੱਡਿਆ ਕੋਈ ਉਹਨੇ ਆਹ ਜਿਹੜੇ ਦਿਮਾਗ ਦੇ ਡਾਕਟਰ ਹੁੰਦੇ ਆ ਦਿਮਾਗ ਵਾਲੇ ਡਾਕਟਰ ਕੋਲ ਗਈ ਸਿਆਣੇ ਕੋਲ ਗਈ ਭੂਪਿਆਂ ਕੋਲ ਗਈ ਕਿਤੋਂ ਲੋਟ ਵਾਟ ਨਾ ਹੋਇਆ ਕੰਮ ਪੰਚਾਇਤਾਂ ਵੀ ਉਹਨੇ ਕਰਕੇ ਦੇਖ ਲਈਆਂ ਹਾਰ ਕੇ ਫਿਰ ਇੱਕ ਦਿਨ ਉਹਨੂੰ ਕਿਸੇ ਦੱਸ ਪਈ ਕਿਸੇ ਪਿੰਡ ਫਿਰ ਉਹ ਗਈ ਜਦੋਂ ਭਾਈ ਕਾਣ ਲੈ ਕੇ ਗਈ ਫਿਰ ਉੱਥੇ ਬਾਜ ਪਈ ਕਹਿੰਦੇ ਫਲਾਨਾ ਸਿਓ ਤੋਂ ਕੋਈ ਕਾਣ ਲੈ ਕੇ ਆਇਆ ਹੈਗਾ ਅਤੇ ਭਾਈ ਜਦੋਂ ਸਿਆਣਾ ਬੋਲਿਆ ਉਹਨੇ ਤਾਂ ਸਾਰੀ ਹੈਟਰੀ ਖੋਲ੍ਹ ਕੇ ਦੱਸਤੀ ਹੈਂ ਹੁਣ ਤਾਂ ਸਾਰਾ ਦੱਸਤਾ ਵੀ ਕਿੱਥੋਂ ਕੋਈ ਭੂਚੜੇ ਚੱਲ ਕੇ ਆਈ ਹੈ ਕਿੱਥੋਂ ਤੁਹਾਡਾ ਨੁਕਸਾਨ ਹੋਇਆ ਹੁਣ ਤੇਰਾ ਫੁੱਫੜ ਵਧਗਾ ਉਹੀ ਹਰੀ ਨਾ ਆਵਾਂਗਾ ਹੈਂ ਭੱਜਾ ਫਿਰਦਾ ਸਾਰੇ ਕੰਮ ਕਰਦਾ ਤੇਰੀ ਭੂਆ ਅੱਡ ਚੜ੍ਹਦੇ ਚੜ੍ਹਦਾ ਲੀੜਾ ਪਾਉਂਦੀ ਆ ਜਵਾਕ ਆ ਬਾਹਰਲੇ ਮੁਲਕਾਂ ਨੂੰ ਜਾਣ ਦੀ ਤਿਆਰੀ ਕਰੀ ਜਾਂਦੇ ਆ ਕੁਛ ਨਹੀਂ ਹੈਗਾ ਸਿਆਣਿਆ ਸੁਣਿਆ ਕੋਲ ਇਹ ਤਾਂ ਸਾਡੇ ਨੂੰ ਤਾਂ ਛਿੱਤਰਾਂ ਦੀ ਘਾਟ ਆ ਗਈ ਆ ਦੇਖ ਲੈ ਮਾਸੀ ਮੰਨਦਾ ਹੀ ਮੈਂ ਤੈਨੂੰ 100 ਵਾਰੀ ਕਹਿ ਰਿਹਾ ਵੀ ਕਿਤੇ ਪੁੱਛਾ ਪਾਛਾ ਲੈ ਲੈ ਕਿਤੇ ਲੈ ਕੀ ਤੇ ਲਵੇ ਬਾਗ ਜੀ ਇਹ ਤਾਂ ਦੱਸ ਸਾਡੇ ਪਿੰਡ ਵਾਲਾ ਪੰਡ ਦਾ ਜਿਹੜਾ ਉਹ ਇਹਦੀ ਕਰਦਾਗਾ ਮਗਰ ਲਾਈ ਫਿਰਦਾਗਾ ਸਾਡੇ ਵਾਲਾ ਪਹਿਲਾਂ ਮੇਰੇ ਸਾਨੂੰ ਵੱਡਿਆ ਦੀਗਾ ਨਾਲੇ ਮੈਂ ਪੰਡਤਾਂ ਨੂੰ ਲੋਕ ਬਲਾ ਬਲਾ ਕੇ ਰੋਟੀ ਖਿਲਾਉਂਦੇ ਤੇ ਹੋਰ ਪੂਜਦੇ ਨੇ ਹੋਰ ਹਣ ਸਾਡੇ ਵਾਲਾ ਛੱਤਰ ਖਾਂਦਾ ਮਾਸੀ ਰੋਟੀ ਖਵਾ ਖਾ ਬਥੇਰਾ ਜ਼ੋਰ ਲਾ ਲਿਆ ਕਿੱਥੇ ਇਹ ਪੰਡਤ ਨੂੰ ਘਰ ਬਲਾ ਬਲਾ ਕੇ ਕੁੱਟਦੇ ਨੇ ਇਹਨੇ ਤੇ ਤੂੰ ਤੈਨੇ ਰਲ ਕੇ ਕੁੱਟਿਆ ਨਾ ਪੁੱਤੇ ਤੇ ਗੱਲ ਕਰ ਲੈ ਹੋਇਆ ਤੇ ਉਹਦੇ ਨਾਲ ਆਏ ਜੇ ਲੈਂਦਾ ਤੇ ਸਾਡੇ ਵਾਲੇ ਤੋਂ ਚੱਲ ਕੋਈ ਨਹੀਂ ਪੁੱਤ ਤੂੰ ਐਂ ਕਰ ਹੁਣ ਨਾ ਤੂੰ ਆਪਦਾ ਮੂੰਹ ਨੀਮਾ ਸਿਰ ਨੀਮਾ ਕਰਕੇ ਜਾ ਉੱਥੇ ਹੈਂ ਬਾਬੇ ਅੱਗੇ ਝੋਲੀ ਅੱਡ ਤੁਹਾਡਾ ਪ੍ਰੋਹ ਤਾਂ ਪੁੱਤ ਫਿਰ ਵੀ ਹੈ ਕੀ ਪਤਾ ਤੁਹਾਡੇ ਤੋਂ ਪੁੱਤ ਕੀ ਭੁੱਲ ਹੋਈ ਵੀ ਹੈਗੀ ਮਾਥੁਣੀ ਆਇਆ ਤੇ ਤੂੰ ਜਾਣਾ ਮਾਸੀ ਨਾਲ ਵਗ ਜੀ ਯਾਰ ਪ੍ਰੀਤਾ ਮਾਸੀ ਆਪਾਂ ਚੱਲਾਂਗੇ ਮਾਸੀ ਮੈਂ ਤੈਨੂੰ ਦੱਸਾਂ ਪੰਡਤਾਂ ਦੀ ਜਦ ਅਸੀਂ ਇੱਥੇ ਗੁੱਗਾ ਮਾੜੀ ਮੱਥਾ ਟੇਕਣ ਗਏ ਸੀ ਇਹਨੂੰ ਪੁੱਛ ਲਾ ਮੈਂ ਪੰਡਤਾਣੀ ਦੇ ਪੈਰੀ ਹੱਥ ਲਾਤੇ ਉੱਥੇ ਮਿਲ ਗਈ ਜਾਂਦੇ ਜਾਂਦੇ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਕਹਿੰਦੀ ਪੁੱਤ ਹੁਣ ਤੁਹਾਡੇ ਘਰੇ ਖੁਸ਼ੀ ਆਊਗੀ ਮੈਨੂੰ ਕੀ ਪਤਾ ਸੀ ਇਹ ਖੁਸ਼ੀ ਆਣੀ ਲੈ ਇੱਕ ਮਹੀਨੇ 'ਚ ਰੱਬ ਨੇ ਮੇਰੀ ਬਾਂਹ ਫੜ ਲਈ ਇੱਕ ਮਹੀਨਾ ਕਿਤੇ ਮੇਰੇ ਸਾਲ ਦਾ ਵਿਆਹ ਨੂੰ ਹੋ ਗਿਆ ਮਰੀ ਜਾਂਦੀ ਇੱਕ ਮਹੀਨਾ ਚੱਲ ਕੋਈ ਨਹੀਂ ਪੁੱਤ ਰੱਬ ਨੇ ਤੁਹਾਡੀ ਬਾਂਹ ਤਾਂ ਫੜੀ ਆ ਚੱਲ ਆਪਾਂ ਚੱਲੀਏ ਆਜ ਕੁੜਕੇ ਆਪਾਂ ਚੱਲੀਏ ਉਹ ਮਾਸੀ ਕੀ ਕਰੋਗੇ ਜਾ ਕੇ ਐਵੇਂ ਟਾਈਮ ਖਰਾਬ ਆ ਯਾਰ ਕੋਈ ਨਹੀਂ ਪੁੱਤ ਤੂੰ ਮੇਰੇ ਆਖੇ ਲੱਗ ਜਾਗਾ ਜੇ ਇੱਥੇ ਕੱਲ ਨੂੰ ਕੋਈ ਹਮੀ ਨਵੀਂ ਹੋ ਗਈ ਤੇ ਸਾਨੂੰ ਤਾਂ ਸਾਰੀ ਉਮਰ ਲਾਂਬਾ ਹੈ ਅਗਲਾ ਕਹੂ ਵੀ ਮਾਂ ਬੈਠੀ ਸੀ ਤੇ ਨੇ ਐਡਾ ਕੰਮ ਕਰਵਾਤਾ ਕਿ ਨਹੀਂ ਪੁੱਤ ਚੱਲ ਮਾਸੀ ਚੱਲੀਏ ਆਹੋ ਆਪ ਘਰੇ ਲੈ ਕੇ ਆਉਂਦਾ ਸੀ ਪੰਡਤਾਂ ਨੇ ਕਿਹੜੇ ਮਰੀਏ ਫਿਰ ਪੁੱਤ ਜਾਣਾ ਹੀ ਪੈਣਾ ਆਪਦੇ ਘਰ ਦੇ ਮਾਰੇ ਨੂੰ ਤਾਂ ਬੰਦੇ ਨੂੰ 100 ਕੰਮ ਕਰਨੇ ਪੈਂਦੇ ਹੈ ਚੱਲ ਮਾਸੀ ਮੈਂ ਕੱਪੜੇ ਬਦਲਣਾ ਆਪਾਂ ਚੱਲਦੇ ਆ ਨਾ ਪੁੱਤ ਤੂੰ ਨਹੀਂ ਜਾਣਾ ਉੱਥੇ ਕੋਈ 100 ਐਲ ਬਲਾ ਹੋਈ ਤੇ ਮਗਰ ਲੱਗ ਜੂਗੀ ਤੂੰ ਤਾਂ ਪੁੱਤ ਇਸ ਹਾਲ ਤਾਂ ਮਸਾਂ ਤੇਰੀ ਰੱਬ ਨੇ ਬਾਹ ਫੜੀ ਹੈਗੀ ਹੈ ਅਸੀਂ ਦੋਨੇ ਪੁੱਤ ਮਾਂ ਪੁੱਤ ਜਾਣੇ ਆ ਤੇ ਤੂੰ ਰਹਿ ਘਰੇ ਚੰਗਾ ਨਾਲੇ ਨਿਗਾਹ ਰੱਖੀ ਕੋਈ ਨਹੀਂ ਤੂੰ ਡਰੀ ਨਾ ਕੁਛ ਨਹੀਂ ਹੁੰਦਾ ਮੈਂ ਜਾਣੀ ਹੈ ਆ ਤੇਰੇ ਸਾਲ ਕੇ ਕਿਵੇਂ ਤਾਈ ਤੜਕੀ ਧਰ ਲਈ ਅੱਜ ਤਾਂ ਦੁਪਹਿਰੇ ਹਜੇ ਸਟੇਅਰ ਅਪ ਕੀ ਹੋ ਗਿਆ ਸਟੇਅਰ ਅਪ ਉਹ ਬਹਿ ਜਾ ਭੈਣ ਦੀ ਕਮਾਂਡਰ ਬਣਿਆ ਬੈਠਾ ਹੈ ਮੈਂ ਤੈਨੂੰ ਕਿਹਾ ਸੀ ਬੈਠਣ ਨੂੰ ਤੈਂ ਦੁਪਹਿਰੀ ਕਿਵੇਂ ਤਾਂ ਰੱਖੀ ਅੱਜ ਉਲਝ ਗਈ ਜ਼ਿੰਦਗੀ ਭੈਣ ਦੇ ਯਾਰ ਦੇ ਦੀ ਕਿਵੇਂ ਕੀ ਗੱਲ ਹੋ ਗਈ ਗੱਲ ਮੱਲਾ ਵਿਗੜਦੀ ਜਾਂਦੀ ਆ ਸਾਰੇ ਪਾਸਿਓ ਹਾਂ ਆਪਣਾ ਪਾਗੂ ਤੇਰੀ ਤਾਈ ਨੂੰ ਲੈ ਆਇਆ ਜਿਹੜਾ ਉਹ ਫੋਨ ਜਾ ਲਵਾਉਂਦੇ ਤੇ ਉਹਦੇ ਲਿਆਂਦੀ ਕਿਵੇਂ ਕੀ ਗੱਲ ਉਹ ਲਿਆਂਦੀ ਘਰੇ ਲਿਆ ਕੇ ਜਾਂਦਾ ਘਰੇ ਬਿਠਿਆਤੀ ਜੱਸੇ ਨੇ ਡਾਂਗ ਚੱਕ ਲਈ ਬਈ ਜੱਸੇ ਨੇ ਡਾਂਗ ਚੱਕ ਲਈ ਕਹਿੰਦਾ ਮੈਂ ਸਿਰ ਪਾੜੂ ਮਾਂ ਤੂੰ ਪਾੜ ਕਹਿੰਦਾ ਮੈਂ ਪਾੜੂ ਮਾਂ ਤੂੰ ਪਾੜ ਕਹਿੰਦਾ ਮੈਂ ਪਾੜੂ ਮਾਂ ਤੂੰ ਪਾੜ ਤੇਰੀ ਭੈਣ ਦੀ ਤੇਰੀ ਦੀ ਪਾੜ ਅੱਗੇ ਤਾਂ ਦੱਸ ਦੇ ਅੱਗੇ ਕਹਿੰਦਾ ਮੈਂ ਪਾੜੂ ਮੈਂ ਤੂੰ ਪਾੜ ਬਈ ਫਿਰ ਦੱਸ ਮੈਂ ਤੂੰ ਪਾੜ ਮੈਂ ਕਹਿਤਾ ਉਹਨੂੰ ਮੈਂ ਗੁੱਸੇ ਚ ਕਹਿਤਾ ਪੂੜਾ ਮਾਂ ਤੂੰ ਸਿਰ ਪਾੜ ਇਹਦਾ ਪਾੜਿਆ ਕਿ ਨਹੀਂ ਮੈਂ ਪਾੜਿਆ ਨਹੀਂ ਫੇਰ ਪਰ ਮੈਂ ਮੂਹਰੇ ਆ ਗਿਆ ਮੈਂ ਤੂੰ ਪਾੜਾ ਮੇਰੇ ਪਾ ਮਾਰ ਭੁਗਤਵਾ ਗੰਡਾਸਾ ਤੂੰ ਗੱਲ ਨਹੀਂ ਕਰਦਾ ਕੀ ਹੋਣਾ ਭਾਗੂ ਭਾਗੂ ਵਿਚਲ ਗਿਆ ਫਿਰ ਭਾਗੂ ਨੇ ਚੱਕ ਲਿਆ ਗੰਡਾਸਾ ਮੈਂ ਟਕਾਤਾ ਭਾਗੂ ਮੇਰੀ ਮੋੜਦਾ ਨੀ ਜਨਾਨੀ ਨੂੰ ਉਹਦੇ ਨੂੰ ਲਾਤਾ ਅੰਦਰ ਬਾਹਰ ਪਈ ਮਾਇਆ ਬੋਲੇ ਮਾਇਆ ਨੂੰ ਮੈਂ ਚੁੱਪ ਕਰਾ ਦੇ ਮਾਇਆ ਖਬਰਦਾਰ ਮਾਇਆ ਖਬਰਦਾਰ ਚੁੱਪ ਹੋ ਗਈ ਜੱਸਾ ਕਹਿੰਦਾ ਮੈਂ ਕਹਿੰਦਾ ਮੈਂ ਤਾਂ ਨੀ ਕਹਿੰਦਾ ਮੈਂ ਤਾਂ ਨੀ ਕਹਿੰਦਾ ਰਹਿੰਦਾ ਭਾਗੂ ਨਾਲ ਮੈਂ ਨਾ ਰਿਹਾ ਵੀਵਾ ਨਾ ਰਿਹਾ ਭਾਗੂ ਮੇਰਾ ਯਾਰ ਮੈਂ ਭਾਗੂ ਦਾ ਯਾਰ ਕੀ ਆ ਭਾਗੂ ਦਾ ਨਾਂ ਭਾਈ ਦਾ ਨਾਂ ਤੂੰ ਮੈਨੂੰ ਐਦਾਂ ਦੱਸ ਜੇ ਅਗਲੇ ਦੇ ਘਰੇ ਵੜਦਾ ਤੂੰ ਜਾ ਕੇ ਲੈਣੇ ਤੈਨੂੰ ਮੇਣਾ ਮਾਰਦਾ ਕੋਈ ਚੱਕਰੇ ਨੀ ਮੈਂ ਜੱਸਾ ਜੱਸਾ ਕਹਿੰਦਾ ਮੈਂ ਭਾਗੂ ਤੋਂ ਹੁਣ ਅੱਡ ਮੈਂ ਹੋ ਜਾ ਭਾਈ ਕਿਹੜੀ ਤੁਹਾਡੀ ਜਾਰੀ ਆ ਮੈਂ ਤੇ ਲੜ ਪਈ 15 ਲੱਖ ਦੇ ਦੇ ਮੈਨੂੰ ਮਾ 15 ਲੱਖ ਦੀ ਢੂਈ ਨੀ ਮਾਰ ਦੇ ਓਏ ਹਾਂ 15 ਲੱਖ ਦੀ ਢੂਈ ਨੀ ਮਾਰ ਦੇ ਮਹਾ ਭੈਣ ਮਰਾ ਬੇਦਰਾ 15 ਲੱਖ ਮਾ ਦੱਸਿਆ ਉਹ ਦੱਸਿਆ ਹਾਂ ਹਾਂ ਮੈਂ ਤੂੰ ਘਰ ਰੱਖ ਲਾ ਭਾਗੂ ਨੂੰ ਘਰ ਨਾ ਮੈਂ ਲੈ ਕੇ ਦੂੰ ਮੈਂ ਤੇਰੇ ਟਰਾਲੇ ਚੱਲਦੇ ਨੇ ਤੂੰ ਤਾਂ ਆਪ ਗੁਰਦੁਆਰੇ 'ਚ ਰੋਟੀ ਖਾਂਦਾ ਜਿੱਥੋਂ ਮਰਜ਼ੀ ਖਾਂਦਾ
ਭਾਗੂ ਨੂੰ ਘਰ ਵੀਰਾ ਲੈ ਕੇ ਦੂ ਜਾਰੀਆਂ ਪਗਾਵਾਂਗੇ ਜਾਰੀਆਂ ਆ ਬੋਤਲ ਮੰਗਮੀ ਹੋ ਕੀ ਮਰਜ਼ੀ ਹੈ ਮੇਰੀ ਗੱਲ ਸੁਣ ਲਾ ਚੱਕੀ ਤਾਂ ਝੀਲੀ ਮੇਰੀ ਗੱਲ ਸੁਣ ਲਾ ਦਸ ਸਾਲ ਪੁਰਾਣੀ ਗੱਲ ਹੈ ਜਦ ਸਾਡੇ ਵਾਲੇ ਕਾਲੂ ਨੇ ਉਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਸੀ ਨਾ ਭਾਗੂ ਨੇ ਉੱਟਿਆ ਸੀ ਕਹਿੰਦਾ ਵੀਰੇ ਮੇਰੇ ਘਰੇ ਆ ਭਾਗੂ ਨੇ ਰੋਟੀ ਖਵਾਈ ਤੀ ਅੱਜ ਭਾਗੂ ਤੇ ਮਾੜਾ ਟਾਈਮ ਆਇਆ ਵੀਰਾ ਕਿਵੇਂ ਪਿੱਠ ਦਿਖਾ ਦੇ ਚੱਲ ਉਹ ਤਾਂ ਜਾਰੀਆਂ ਦੇ ਜਾਰੀਆਂ ਤੂਤ ਦੇ ਮੋਸੇ ਨੇ ਵਿਚਾਲੋ ਨੀ ਟੁੱਟਦੀ ਹੁਰ ਕੀ ਸੋਡੇ ਵਾਲੀ ਜਾਰੀਆ ਮਰੇ ਸਾਲੋ ਲਾ ਕੇ ਫੋਟੋ ਤੇ ਗੀਤ ਲਾ ਦੇਣ ਦੇ ਜਾਰੀਆਂ ਕਮਾਈਆਂ ਕੁਛ ਹੋਰ ਨੀ ਖੱਟਿਆ ਜੱਗ ਤੇ ਉਹ ਬਹਿ ਜਾ ਤੈਨੂੰ ਕੀ ਪਤਾ ਮਰੀਆਂ ਦਾ ਪੱਕਾ ਹੀ ਪੀ ਕੇ ਜਾਰੀਆਂ ਨੇ ਮੈਂ ਘਰ ਲੈ ਕੇ ਦੂੰ ਭਾਗੂ ਨੂੰ ਵੀਰਾ ਘਰ ਲੈ ਕੇ ਜਿਹੜੀਆਂ ਸਾਡੇ ਕੋਠੇ ਚੋਂ ਪੰਜ ਬੋਤਲਾਂ ਚੱਕੀਆਂ ਦੀ ਗਏ ਦਾਰੂ ਦੀਆਂ ਮਰੋਣ ਭਾਗੂ ਬੋਤਲਾਂ ਦਰੀਆਂ ਲੈ ਕੇ ਦੇਵੇਂਗਾ ਤੂੰ ਘਰ ਬੋਤਲ ਤੇ ਇੱਥੋਂ ਲਈ ਨੀ ਜਾਂਦੀ ਆ ਵੀ ਚੱਕੀਏ ਹੋਊਗਾ ਕਿਸੇ ਦੀ ਮੈਨੂੰ ਤਾਂ ਕੀ ਪਤਾ ਚਰਨੂ ਦਾ ਪਤਾ ਨੀ ਕੀ ਹੋਗਾ ਪਿੰਡ ਦੀ ਗੱਲ ਬਾਤ ਪਤਾ ਹੋਣੀ ਚਾਹੀਦੀ ਆ ਬਾਹਰਲੇ ਬੰਦੇ ਤੋਂ ਪਤਾ ਲੱਗੇ ਚੰਗਾ ਨੀ ਹੁੰਦਾ ਕਿਸੇ ਦੇ ਘਰ ਦੀ ਗੱਲ ਤੋਂ ਕੀ ਲੈਣਾ ਚਾਹੁੰਦਾ ਆਪ ਦੀ ਗੱਲ ਜ਼ਿਆਦਾ ਮਨ ਵੀ ਮੇਰੀ ਗੱਲ ਹੈ ਕੋਈ ਫੇਰ ਹੈਗੀ ਆ ਦੱਸ ਦੇ ਕੀ ਗੱਲ ਜੀ ਹੋ ਗਈ ਹੈ ਵਿਆਹ ਚ ਐਨਕ ਲਾ ਕੇ ਫਿਰ ਦੀ ਤੀ ਤੈਨੂੰ ਪਤਾ ਗਲਤ ਹੈ ਕਿਸੇ ਨਾਲ ਗੱਲ ਉਹਦੀ ਪਿੱਛੇ ਖਰਾਬ ਹੋ ਗਈ ਚੱਲ ਇਹੀ ਕਹਿਣਾ ਤਾਈ ਤਾਈ ਕੰਮੀ ਵਾਲਿਆ ਮੈਨੂੰ ਕੱਲ ਮਾੜਾ ਬੋਲ ਗਈ ਓਏ ਕੀ ਕਹਿ ਮੈਨੂੰ ਕਹਿੰਦੀ ਹੇ ਵੀ ਰਿਆ ਵਾ ਕਹਿੰਦੀ ਜੇ ਮੇਰੇ ਪਿੱਛੇ ਆਇਆ ਕਹਿੰਦੀ ਤੈਨੂੰ ਥਾਣੇ ਚ ਖਰਾਬ ਹੋ ਗਈ ਭਾਗੂ ਆਮੀ ਵਾਲਿਆ ਭਾਗੂ ਕਹਿਤਾ ਕੋਈ ਨਾ ਹੁਣ ਤਾਂ ਟਾਈਟ ਹੋ ਰਿਹਾ ਤੂੰ ਨੀ ਤੂੰ ਬਚਦਾ ਹੁਣ ਤਾਂ ਕੁਛ ਲਹਾ ਲੋ ਬੋਤਲ ਅੱਧੀ ਚਾੜੀ ਹੋਈ ਹੈ ਉਹਦਾ ਜਿਹੜਾ ਮਰਜ਼ੀ ਆ ਜੇ ਚਰਨੂ ਖਰਾਬ ਹੋ ਗਈ ਮੈਨੂੰ ਚੱਲ ਮੈਂ ਕੀ ਮਾੜਾ ਕਰਤਾ ਯਾਰ ਮੈਨੂੰ ਕਹਿੰਦੀ ਤੂੰ ਮੇਰੀ ਨਫ਼ਰਤ ਦੇਖੇਗਾ ਹੁਣ ਮੈਨੂੰ ਮੈਂ ਕੀ ਕਰਾਂ ਮੇਰਾ ਜੀ ਨੀ ਲਾਇਆ ਮੇਰੀ ਗੱਲ ਸੁਣ ਲਾ ਮੇਰਾ ਜੀ ਨੀ ਲਾਇਆ ਮੈਂ ਕੀ ਕਰਾਂ ਹੁਣ ਹੈ ਕਾਊ ਮਾਊ ਜਿਹਾ ਕਰੀ ਜਾਂਦਾ ਚਿੱਤ ਭਾਇਆ ਐ ਉੱਠਦੇ ਨੇ ਅੰਦਰ ਜੇ ਕੁਛ ਅੰਦਰ ਕੋਈ ਉੱਠਦਾ ਇੱਕ ਜੀ ਕਹਿੰਦਾ ਦਾਰੂ ਪੀ ਜਾ ਇੱਕ ਜੀ ਕਹਿੰਦਾ ਰੋਈ ਜਾ ਇੱਕ ਮੇਰੇ ਯਾਰ ਭਾਗੂ ਦਾ ਕਲੇਸ਼ ਮੈਂ ਤਾਂ ਫਸ ਗਿਆ ਯਾਰ
ਖੁਸ਼ ਰਹੋ ਭਾਈ ਉਹ ਠੀਕ ਹੋ ਪੰਡਿਤ ਜੀ ਹਾਂ ਕਿਵੇਂ ਆਏ ਭਾਈ ਤੜਕੀ ਤੜਕੀ ਬਸ ਕੰਮ ਜਾ ਸੀਗਾ ਜੀ ਕੀ ਹੁਣ ਤਾਂ ਮੈਂ ਜਾਂਦਾ ਦੀਗਾ ਫੇਰੇ ਜੇ ਕਰਾਉਣ ਕਿੰਨਾ ਕੁ ਟਾਈਮ ਲੱਗੂਗਾ ਜੀ ਮੈਂ 1 ਵਜੇ ਤੋਂ ਪਹਿਲਾਂ ਪਹੁੰਚਣਾ ਹੈਗਾ ਫੇਰ ਆ ਜਾਂਦੇ ਤੁਸੀਂ ਮੇਰੀ ਮਾਸੀ ਆ ਪੰਡਿਤ ਜੀ ਰਿਸ਼ਤੇਦਾਰ ਨੇ ਹਾਂ ਅੱਛਾ ਹਾਂਜੀ ਬਸ 10 ਮਿੰਟ ਦੀ ਕੰਮ ਇਹਨਾਂ ਨੇ ਪੁੱਛਣਾ ਆਪਦੇ ਘਰ ਤੋਂ ਦੀ ਨਹੀਂ ਪੁੱਛਣਾ ਤਾਂ ਅਸੀਂ ਦੋਵਾਂ ਨੇ ਹੀ ਹੈ ਜੀ ਮਤਲਬ ਅੱਛਾ ਹਾਂਜੀ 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 ਆਪਣੇ ਘਰ ਉੱਤੇ ਨਹੀਂ ਪੁੱਛਣਾ ਜੀ ਆ ਜੋ ਫਿਰ ਟਾਈਮ ਮਤਲਬ ਥੋੜਾ ਹੀ ਹੈ ਹਾਂਜੀ ਆ ਜੋ ਬਸ ਕੋਈ ਨਾ ਜੀ ਕੋਈ ਨਾ ਫਿਰ ਉੱਪਰ ਚੱਲੀਏ ਜੀ ਉੱਪਰ ਨਹੀਂ ਹਾਂਜੀ ਉੱਪਰ ਤਾਂ ਸਫਾਈਆਂ ਜੀਆਂ ਕਰਨ ਲੱਗ ਰਹੇ ਨੇ ਇੱਥੇ ਬੈਠੋ ਹੋਰ ਚਾਹ ਮੰਗਾਵਾਂ ਨਾ ਨਾ ਬਸ ਜੀ ਬਹਿ ਜਾ ਮਸੀ ਬਹਿ ਜਾ ਪੱਤਰੀ ਚੱਕ ਲੈ ਭਾਈ ਮੈਂ ਗੱਡੀ 'ਚ ਫੇਰਿਆ ਕਰਕੇ ਗੱਡੀ ਦੀ ਧਰਤੀ ਦੀ ਫੇਰਿਆਂ ਤੋਂ ਲੇਟ ਕਰਾਉਂਗੇ ਭਾਈ ਦੋਸਤਾਂ ਜੋੜੇ ਲਾ ਦਿਓ ਭਾਈ ਸਾਈਡ 'ਤੇ ਹਾਂ ਹਰੀਓਮ ਹਰੀਓਮ ਜੈ ਸ਼੍ਰੀ ਕ੍ਰਿਸ਼ਨ ਕਿਹਦੇ ਉੱਤੇ ਦੀ ਆਏ ਹੋ ਭਾਈ ਕਿਹਦੇ ਉੱਤੇ ਦੀ ਆਏ ਹੋ ਜਸ ਅਸੀਂ ਫਿਰਨੀ ਆਈ ਪਿੰਡ ਉੱਤੇ ਓਏ ਆਏ ਨਹੀਂ ਪੁੱਛਣਾ ਕਿਹਦੇ ਉੱਤੇ ਦੀ ਹੈ ਅਸੀਂ ਭਾਈ ਵੱਡੇ ਮੁੰਡੇ ਭਾਗੂ ਉੱਤੋਂ ਦੀ ਅੱਛਾ ਭਾਗੂ ਮੁੰਡਾ ਹੀ ਆ ਨਾ ਹਲੇ ਆ 100 ਰੁਪਿਆ ਦੇਤਾ ਭਾਈ 2100 ਫੀਸ ਹੈਗੀ ਕਿਹੜੇ ਜ਼ਮਾਨੇ 'ਚ ਫਿਰਦੇ ਹੋ ਬਾਕੀ ਦੇ ਮੈਂ ਗੂਗਲ ਪੇ ਕਰ ਹਾਂ 2000 ਰਹਿ ਗਿਆ ਕਰ ਦੀ ਯਾਰ ਨਾਲ ਚੰਗਾ ਫਿਰ ਐਂ ਵੀ ਲੱਗਦਾ ਨਹੀਂ ਫਿਰ ਕਰਿਆ ਕਰਾਇਆ ਲੱਗਦਾ ਨਹੀਂ ਹਾਂਜੀ ਕੋਈ ਨਹੀਂ ਭੇਜ ਦੇਵਾਂਗੇ ਹੂੰ ਨਾ ਕੀ ਕਹਿੰਦਾ ਹੁਣ ਭਾਗੂ ਓਹ ਆਏ ਆ ਪੰਡਿਤ ਜੀ ਦੇਖ ਲਓ ਵੀ 16 ਵਰਿਆਂ ਦੀ ਲੈ ਕੇ ਤੇ 90 ਵਰਿਆਂ ਦੀ ਤੀਵੀਂ ਤੱਕ ਹਨਾ ਹਰੇਕ ਤੇ ਅੱਖ ਰੱਖਦਾ ਬਸ ਪਤੀ ਆ ਜੀ ਤੁਹਾਨੂੰ ਪੰਡਿਤ ਜੀ ਛੱਡਦਾ ਜੀ ਪਤੀ ਆ ਜੀ ਤੁਹਾਨੂੰ ਜੀ ਪਹਿਲੇ ਦਿਨ ਉਹ ਕਹੇ ਜਾ ਜੀ ਹਾਂ ਹੁਣ ਮੇਰੀ ਭਾਬੀ ਨੂੰ ਦੁਬਾਰਾ ਲੈ ਆਇਆ ਜੀ ਹਾਂ ਜਿਹੜੀ ਪਹਿਲਾਂ ਸਾਡਾ 15 ਲੱਖ ਰੁਪਿਆ ਲੈ ਕੇ 15 ਲੱਖ ਵਾਲੀ ਨੂੰ ਲਿਆ ਦੁਬਾਰਾ ਹੋਰ ਦੁਬਾਰਾ ਲੈ ਆਇਆ ਜੀ ਇਹੀ ਗੱਲ ਸ਼ਾਸਤਰਾਂ ਚ ਹਰੇਕ ਚੀਜ਼ ਦਾ ਹੱਲ ਹੈ ਹਾਂ ਹੱਲ ਹੈਗਾ ਪਰ ਮੈਂ ਤਾਂ ਤੁਹਾਨੂੰ ਐਂ ਕਹੂੰਗਾ ਵੀ ਆਹ 2 ਮਹੀਨੇ ਸਿਆਲੋ ਸਿਆਲ ਰਹਿਣ ਹੀ ਦਿਓ ਤੁਸੀਂ ਕਿਉਂਕਿ ਜਿਹੜੇ ਨਰ ਹੁੰਦੇ ਨੇ ਨਰ ਮਾਦਾ ਹੂੰ ਆਹ ਸਿਆਲੋ ਸਿਆਲ ਕੰਟਰੋਲ ਤੋਂ ਬਾਹਰੇ ਹੁੰਦੇ ਨੇ ਜਾਨਵਰ ਹੋ ਗਏ ਬੰਦੇ ਹੋ ਗਏ ਸਾਰੀ ਕੰਮ ਹੱਲਿਆ ਪਿਆ ਭਾਈ ਇੱਕ ਇੱਕ ਮਾਦਾ ਚਾਰ ਚਾਰ ਨਰਾਂ ਨੂੰ ਮੂਰਖ ਬਣਾਈ ਜਾਂਦੀ ਆ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਹੈ ਵੇ ਸ਼ਾਸਤਰ ਇਜਾਜ਼ਤ ਨਹੀਂ ਦਿੰਦੇ ਮੈਂ ਤੁਹਾਨੂੰ ਸਿੱਧੇ ਹਿਸਾਬ ਨਾਲ ਹੀ ਵੀ ਸਮਝਾ ਦਾ ਮੈਂ ਵੀ ਕੀ ਚੱਲਦਾ ਆਪਣੇ ਚੰਡੀਗੜ੍ਹ ਲਾ ਲਓ ਬਾਰੇ ਹਨਾ ਚਲੋ ਤੁਸੀਂ ਹੱਲ ਦੱਸੋ ਜੀ ਇਹਦਾ ਪੰਡਿਤ ਜੀ ਕੋਈ ਮਾਰੋ ਜੀ ਨਿਗਾ ਵੀ ਉਹਦੀ ਪੱਤਰੀ ਪੁੱਤਰੀ ਤੇ ਵੀ ਕੀ ਉਹਦੀ ਕੀ ਵਿਚਾਰੇ ਤੇ ਉਹਦੇ ਕੀ ਗ੍ਰਹਿ ਪੁੱਠੇ ਚੱਲਦੇ ਆ ਬਾਲਾ ਜਲੂਸ ਨਿਕਲਿਆ ਤਾਂ ਬਾਲਾ ਲੜ ਕੇ ਹਟੇ ਕਾਇ ਇੱਕ ਵਾਰੀ ਨਿਗਾ ਮਾਰਾਂ ਭਾਈ ਇਹ ਤਾਂ 20 ਵਾਰੀ ਲੈ ਕੇ ਆ ਗਏ ਭਾਗੂ ਨੂੰ ਮੇਰੇ ਕੋਲੇ ਹੂੰ ਮੇਰੀ ਤਾਂ ਤੁਹਾਨੂੰ ਇੱਕੋ ਹੀ ਸਲਾਹ ਹੈ ਵੀ ਆ 2 ਮਹੀਨੇ ਸਿਆਲ ਸਿਆਲ ਦੇ ਖੜ ਜਾਓ ਗਾਹਾਂ ਮਾਰਚ ਜਿਹੇ 'ਚ ਜਾ ਕੇ ਗਰਮੀ ਜੀ ਚੱਲ ਪਈ ਜਦੋਂ ਇਹਨੂੰ ਗੂੰਦ ਕਤੀਰਾ ਚਾਰੋ ਭਾਈ ਤਸੀਰ ਵਾਲੀ ਤੱਤੀ ਇਹਦੀ ਤਾਂ ਠੰਡਾ ਹੋ ਜੂ ਇਹਨੂੰ ਤਾਂ ਚਾਹੇ ਮਨ ਚਾਰ ਦੋ ਤਾਰਾ ਫੀਡ ਮਾਗੂ ਰੋਜ਼ ਚਾਰ ਦਿਆ ਕਰੋ ਜੇ ਠੰਡਾ ਹੋ ਜੇ ਤਾਂ ਐ ਬੋਰੀ ਮਿਲ ਜਾਂਦੀ ਹੈ ਜੀ ਫਿਰ ਬੋਰੀ ਕਾਨੂੰ ਉਹ ਤਾਂ ਥੋੜੀ ਬਹੁਤ ਹੁੰਦਾ ਹੈ ਅੱਛਾ ਜੀ ਹਾਂ ਹੱਲ ਹੋ ਜੂ ਜੀ ਫਿਰ ਇਹਦੇ ਨਾਲ ਹੱਲ ਹੋ ਜੂਗਾ ਬਾਕੀ ਧਨੀਆ ਧੁਨੀਆ ਘੋਟ ਕੇ ਪਿਆ ਦਿਆ ਕਰੋ ਇਹਦਾ ਠੰਡਾ ਕਰਨਾ ਬੂ ਦੂਜੇ ਲੋਟੀ ਹੈ ਚੱਲ ਭਾਈ ਮੈਂ ਜਾਣਾ ਹੈ ਫੇਰੇ ਵੀ ਕਰਾਉਣੇ ਨੇ ਤੁਸੀਂ ਆਹ ਲਾ ਜਾਓ ਸਾਈਡ ਤੇ ਲਾ ਜਾਓ ਚੰਗਾ ਆਹ ਫਿਰ ਹੈ ਨਹੀਂ ਜੀ ਕੋਈ ਹੱਲ ਹੱਲ ਤਾਂ ਹੈ ਨਹੀਂ ਭਾਈ ਇਹਨਾਂ ਨੂੰ ਤਾਂ ਪਤਾ ਮੈਂ ਤਾਂ ਬਹੁਤ ਵਾਰੀ ਹੱਲ ਕਰਤਾ ਉਹਦਾ ਹੈ ਪੰਡਿਤ ਜੀ ਚਲ ਮੈਂ ਦੇਖਦਾ ਫਿਰ ਕਰ ਦੂੰ ਗੂਗਲ ਪੇ ਜੀ ਹਾਂ ਉਹ ਕਰ ਦਿਓ ਆਹ ਲਾ ਜਾਓ ਸਾਈਡ ਤੇ ਮੈਂ ਗੱਡੀ ਕੱਢੂੰਗਾ ਤੂੰ ਸਮਝਾ ਮਾੜਾ ਮੋਟਾ ਉਹਨੂੰ ਕੀ ਸਮਝੇ ਤੁਹਾਡੇ ਵਾਲਾ ਕੰਮ ਤਾਂ ਜ਼ਿਆਦਾ ਉਲਝਦਾ ਜਾਂਦਾ ਇਹ ਕੀ ਕਰੀਏ ਕਰੂੰਗਾ ਕਰਨਾ ਕੀ ਇਹਦੇ 2 ਭਾਂਡੇ ਦੇ ਕੇ ਅੱਡ ਕਰਦੇ ਪਰਾਂ ਜਿਹੜੇ ਹੈਗੇ ਨੇ ਜ਼ਮੀਨ 'ਚ ਉਹਦੇ ਦੇ ਦੋ ਖੁੱਡ ਡੰਗਰ ਪਸ਼ੂਆਂ ਦਾ ਜਿਹੜਾ ਹੋ ਚੁੱ ਕਰਦੇ ਡੰਗਰ ਵੰਡ ਦੂੰ ਪਸ਼ੂ ਵੰਡ ਦੂੰ ਭਾਂਡੇ ਵੰਡ ਦੂੰਗਾ ਯਾਰ ਹੈ ਉੱਪਰ ਬਣਨਾ ਕੀ ਚਾਹੀਦਾ ਜੇ ਦੱਸਾਂ ਅੱਡ ਹੋ ਗਿਆ ਮੇਰੀ ਗੱਲ ਸੁਣ ਲੈ ਸਮਝ ਲੈ ਮੇਰੀ ਤਾਂ ਨੌਂ ਨਾਲੋਂ ਮਾਸ ਵੱਡ ਹੋ ਗਿਆ ਹੈ ਤੂੰ ਚਾਹੁੰਦਾ ਕੀ ਹੈ ਫਿਰ ਐਂ ਦੱਸ ਯਾਰ ਮੈਂ ਤਾਂ ਇਹ ਚਾਹੁੰਦਾ ਯਾਰ ਵੀ ਮੇਰੇ ਨਾਲ ਰਹੇ ਹੋ ਭਾਈ ਬੰਦੀ ਵਾਂਗੂ ਜਦੋਂ ਮੈਂ ਮਰਾਂ ਮੇਰੀ ਲਾਸ਼ ਨੂੰ ਲਾਂਬੂ ਉਹ ਲਾਵੇ ਉਹ ਇਹ ਨਹੀਂ ਹੁੰਦਾ ਉਹਨਾਂ ਨੇ ਤੂੰ ਜਿਹੜੇ ਹੈਗੇ ਨੇ ਉਹਦਾ ਪਰਾ ਕਿੱਥੇ ਕਿਹੜਾ ਨਮੇੜ ਰੋਜ਼ ਰੋਜ਼ ਦਾ ਮੈਂ ਚੀਲੇ ਕੋਲ ਜਾ ਮਾੜਾ ਜਾ ਠੀਕ ਆ ਚੰਗਾ ਤੂੰ ਟਾਈਮ ਨਾਲ ਚਾਹ ਪੀ ਜਾਣਾ
ਨਾ ਨਾ ਬਸ ਆ ਕੀ ਪੀਂਦੇ ਬਣਾ ਕੇ ਰੱਖੋ ਹਈ ਨਹੀਂ ਸੀ ਉਹਨਾਂ ਇਹ ਤਾਂ ਕੋਈ ਵੀ ਗੱਲਬਾਤ ਪੰਡਤ ਕੋਲੇ ਸਾਡੇ ਪਿੰਡ ਤਾਂ ਬੰਦੇ ਸਿਰ ਘੁਕਣ ਲਾ ਆਉਂਦੇ ਆ ਇਹਨੇ ਤਾਂ ਕੋਈ ਸਿਰ ਨਹੀਂ ਕਮਾਇਆ ਕੋਈ ਲੈਣਾ ਇਹਨੂੰ ਕੀ ਦੇਣਾ ਨੀਗਾ ਓ ਕੀ ਪਤਾ ਇਹਨਾਂ ਦੇ ਘਰ 'ਚ ਕੀ ਹੈਗਾ ਕਿਹੜੀ ਭੂਤ ਖੇਡਦੀ ਹੈ ਇਹਨਾਂ ਦੇ ਸਿਰ 'ਤੇ ਜਲੂਸ ਕੱਢਿਆ ਪਿਆ ਮੇਰੇ ਜਵਾਕਾਂ ਦਾ ਤਾਂ ਘਰ ਦਾ ਤਾਂ ਰੋਜ਼ ਝੱਜੂ ਪੈਂਦਾ ਰੋਜ਼ ਝੱਜੂ ਪਿਓ ਦੇਖਦੇ ਹਾਂ ਪਈ ਝੌੜੀਆਂ ਨਾਸਾਂ ਕਰੀ ਕੁੜੇ ਤੂੰ ਆਏ ਪਈ ਹੈਗੀ ਜੇ ਭਾਈ ਤੇਰਾ ਕੁਛ ਦਿਖਦਾ ਦਵਾਈ ਬੂਟੀ ਲੈ ਲਾ ਹੋਰ ਕਿ ਸਾਡੇ ਗਲ ਪਏ ਨੇ ਕੱਲ੍ਹ ਨੂੰ ਕੋਈ 19-21 ਹੋ ਗਈ ਸਾਡਾ ਤਾਂ ਪਹਿਲਾਂ ਨਹੀਂ ਸਿਰ ਜਿਹੜਾ ਤੁਹਾਡਾ ਗੁੰਦਿਆ ਖੋਲਿਆ ਜਾਂਦਾ ਸਾਡੇ ਤੋਂ ਤਾਂ ਬੋਲਦੀ ਨਹੀਂ ਕੁੜ ਗਏ ਤੇਰਾ ਕੁਛ ਦਿਖਦਾ ਭਾਈ ਦੇਖ ਪੁੱਤ ਖੜੀ ਹੋ ਮਾੜੀ ਜਿਹੀ ਉੱਠ ਕੇ ਬਹਿ ਮੇਰੀ ਗੱਲ ਸੁਣ ਸਿਆਣੇ ਬੰਦੇ ਦੀ ਗੱਲ ਨਾ ਪੱਲੇ ਵੱਲ ਲਈ ਦੀ ਹੁੰਦੀ ਜੇ ਤੁਹਾਨੂੰ ਕੋਈ ਮੱਤ ਦੀ ਗੱਲ ਦੇਵੇ ਹੈਂ ਨਾਸਾਂ ਫਲਾ ਫਲਾ ਦਿਖਾਈ ਚੱਲੋ ਅੱਗੇ ਪਿੱਛੇ ਤਾਂ ਤੁਸੀਂ ਕਿਸੇ ਦੇ ਲੱਗਦੀਆਂ ਨੀਗੀਆਂ ਦੇਖ ਭਾਈ ਜਿਹੋ ਜਿਹੀ ਪ੍ਰੀਤ ਆ ਹੈ ਉਹੋ ਜਿਹੀ ਤੂੰ ਹੈ ਮੇਰੀ ਧੀਆਂ ਵਰਗੀ ਤਾਂ ਇੱਥੋਂ ਕੀ ਓਹਲਾ ਹੈ ਮਾਵਾਂ ਧੀਆਂ ਦਾ ਤਾਂ ਭਾਈ ਇੱਕ ਪੜਦਾ ਹੁੰਦਾ ਗਾ ਦੇਖ ਮੈਂ ਤੈਨੂੰ ਵਾਰੀ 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 ਮਾਏ ਕਾ ਤਾਂ ਤੜਫਦੀ ਫਿਰਦੀ ਹਾਂ ਮਾਏ ਕਾ ਤਾਂ ਮੱਚਦੀ ਫਿਰਦੀ ਹਾਂ ਮੱਛੀ ਵਾਂਗੂ ਮਾਏ ਕਾ ਤਾਂ ਡੁੱਬਦੀ ਫਿਰਦੀ ਹਾਂ ਕਿਤੇ ਉਹਦੇ ਬਾਹਰ 'ਚ ਜਾ ਕੇ ਰੋਂਦੀ ਹਾਂ ਕਿਤੇ ਤੇਰੇ ਬਾਹਰ 'ਚ ਆ ਕੇ ਰੋਂਦੀ ਹਾਂ ਹੈਂ ਤੁਸੀਂ ਭਾਈ ਘਰ ਦਾ ਜਲੂਸ ਨਾ ਕੱਢੋ ਇਹ ਬੰਦਾ ਜਿਹਦੇ ਮਗਰ ਤੂੰ ਲੱਗੀ ਫਿਰਦੀ ਹੈ ਤਾਂ ਤੀਵਾਂ ਦਾ ਯਾਰ ਆ ਇਹਨੇ ਕੋਈ ਜਨਾਨੀ ਨਹੀਂ ਸਾਡੀ ਪਿੰਡ ਦੀ ਹੈਂ ਹਰੇਕ ਜਨਾਨੀ 'ਤੇ ਅੱਖ ਰੱਖਦਾ ਇਹ ਤੁਸੀਂ ਰਹਿਣ ਦਿਓ ਮੈਨੂੰ ਸਭ ਪਤਾ ਹੈ ਤੁਸੀਂ ਇਹ ਬੋਲਾ ਬਣਾ ਰੱਖਿਆ ਉਹਨਾਂ ਨੂੰ ਸਾਨੂੰ ਕਿਹੜਾ ਬੋਲਾ ਬਣਾਉਂਦੀ ਉਹਨੂੰ ਹੈ ਸਹੀ ਤਰ੍ਹਾਂ ਤੁਸੀਂ ਰੋਟੀ ਦਿੰਦੇ ਤੇ ਕਿਉਂ ਉਹ ਬਾਹਰ ਜਾਂਦੇ ਅਸੀਂ ਤਾਂ ਭਾਈ ਬਥੇਰਾ ਉਹਨੂੰ ਉਹ ਕਰਦੇ ਸੀ ਆਓ ਭਗਤ ਉਹਦੇ ਲੱਸਣ ਹੈ ਨੀ ਲੱਸਣ ਹੈ ਨੀ ਉਹਦੇ ਨਲੇ ਇਹਦੇ ਪੱਲੇ ਕੀ ਹੈ ਜਿਹਦੇ ਮਗਰ ਤੂੰ ਲੱਗੀ ਫਿਰਦੀ ਹੈ 70-75 ਦਾ ਟੱਪਿਆ ਪਿਆ ਕੀ ਪਤਾ 5 ਸਾਲ ਕੱਢੇ ਕਿ ਨਾ ਕੱਢੇ ਉਹ ਜਿਵੇਂ ਫੋਨਾਂ ਦੀ ਵੈਲਿਡਿਟੀ ਹੁੰਦੀ ਹੈ ਇਹ ਤਾਂ ਖਤਮ ਹੋਣ ਵਾਲੀ ਆ ਹਾਂ ਮਾਸੀ ਐ ਨਾ ਕਹਿ ਮੇਰਾ ਘਰ ਵਾਲਾ ਹੈਗਾ ਘਰ ਵਾਲਾ ਦੇਖ ਭਾਈ ਤੂੰ ਤਾਂ ਪਈ ਐ ਲਾਲ ਟਮਾਟਰ ਆ ਗਈ ਹੈ ਤੇਰੇ ਤੇ ਦੇਖ ਕਿੰਨਾ ਰੂਪ ਰੰਗ ਡੋਲ ਡੋਲ ਪੈਂਦਾ ਤੇ ਉਹਦੇ ਪੱਲੇ ਕੀ ਆ ਨੰਗ ਪੱਲੇ ਹੈ ਇੱਕ ਤੈਨੂੰ ਹੋਰ ਗੱਲ ਦੱਸਦੀ ਹਾਂ ਇਹਨਾਂ ਕੋਲੇ ਜ਼ਮੀਨ ਜਾਇਦਾਦ ਕੁਛ ਨਹੀਂ ਹੈਗਾ ਕੁਰਕੀ ਹੋਈ ਵੀ ਇਹਨਾਂ ਤਾਂ 2 ਵਾਰ ਤਾਂ ਕੁਰਕੀ ਹੋ ਕੇ ਮੁੜਿਆ ਕਰੋ ਹੈਂ ਤੈਨੂੰ ਅੰਦਰਲੀਆਂ ਗੱਲਾਂ ਥੋੜ੍ਹੀ ਪਤਾ ਤੈਨੂੰ ਕੀ ਪਤਾ ਕਿਹੜੀਆਂ ਗੱਲਾਂ ਪਿੱਛੇ ਲਾਈ ਫਿਰਦਾ ਹੈ ਕੀ ਪਤਾ ਤੇਰੇ ਕੋਲੇ ਕੀ ਝੂਠ ਤਫਾਨ ਬੋਲਦਾ ਹੈ ਹੈ ਇਹੋ ਜਿਹੇ 30,000 ਤੋਂ 100 ਵਾਰੀ ਬਚ ਕੇ ਰਹਿਗੇ ਮੈਨੂੰ ਤੁਸੀਂ ਇਹ ਕਹਿੰਦੇ ਪਏ ਤੁਸੀਂ ਆਪਦੀ ਧੀ ਨੂੰ ਕਿਉਂ ਨਹੀਂ ਕਹਿੰਦੇ ਹਾਏ ਹਾਏ ਨਹੀਂ ਉਹਦੇ ਨਾਲ ਹੀ ਬਥੇਰਾ ਮੈਂ ਤਾਂ ਮੱਥਾ ਮਾਰਦੀ ਹਾਂ ਮੈਂ ਤੁਹਾਨੂੰ ਆਪ ਬਥੇਰਾ ਕਹਿੰਦੀ ਹਾਂ ਪੁੱਤ ਉਹ ਤੈਨੂੰ ਪਤਾ ਤਾਂ ਹੈਗਾ ਵੀ ਇਹਨੂੰ ਤਾਂ ਨਿਆਣਾ ਹੋਣ ਵਾਲਾ ਨਿੱਕਾ ਹੈ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਮੇਰੇ ਤਾਂ ਧੀ ਦਾ ਨਿਆਣਾ ਰਲ ਜੂਗਾ ਨਾਲੇ ਆਪ ਰਲ ਜੂਗੀ ਉਹ ਤਾਂ ਹੁਣ ਫਸੀ ਫਸਾਈ ਆ ਤੈਨੂੰ ਕਿਹੜਾ ਕੋਈ ਇਹੋ ਜਿਹੀ ਗੱਲਬਾਤ ਆ ਤੂੰ ਤਾਂ ਨਿਕਲ ਇੱਥੋਂ ਮਾਈ ਨਹੀਂ ਕਹਿੰਦੀ ਸਾਰਾ ਪਿੰਡ ਕਹਿੰਦਾ ਮੈਨੂੰ ਤਾਂ ਹੁਣ ਆ ਕੇ ਪਤਾ ਲੱਗਿਆ ਵੀ ਤੂੰ ਸੱਚੀ ਧੀਵਾਂ ਦਾ ਜਾਰਾ ਹੈ ਸੋਚ ਲਾ ਭਾਈ ਤੇਰੀ ਜਵਾਨੀ ਰਲ ਜੂ ਮੇਰੀ ਧੀ ਤਾਂ ਰਲ ਗਈ ਤੂੰ ਨਾ ਭਾਈ ਰਲ ਜੂ ਮੇਰੀਆਂ ਧੀ ਹਰ ਗਈ ਤਾਂ ਤੇ ਨਹੀਂ ਸਮਝਾਉਂਦੀ ਫਿਰਦੀ ਆ ਨਹੀਂ ਤਾਂ ਫਿਰਦੀ ਰਹੇ ਧੱਕੇ ਖਾਂਦੀ ਇੱਥੇ ਗਾਲਾਂ ਖਾਂਦੀ ਲੋਕਾਂ ਨੂੰ ਲੱਤ ਲਾ ਹਲੇ ਐਂ ਦੀ ਆ ਜਾ ਐਂ ਦੀ ਉੱਧਰ ਖਿੱਚਾ ਐਂ ਦੀ ਆ ਜਾ ਚੱਲ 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 ਠੇਡੇ ਕਿਉਂ ਮਰੀ ਜਾਂਦਾ ਯਾਰ ਭਾਈ ਚੱਲ ਇੱਥੇ ਬਹਿ ਕਰ ਲੈ ਕਰ ਲੈ ਕਰ ਲੈ ਉਹ ਮੇਰੀ ਖਤਮ ਵੀ ਪਾਈ ਹੈ ਮੈਂ ਕਰਨਾ ਰਹਿ ਤੈ ਹੈ ਉੱਧਰ ਬਹਿ ਕੇ ਕਰ ਲਓ ਥੱਲੇ ਬਹਿ ਜਾ ਥੱਲੇ ਬਹਿ ਜਾ ਬਹਿ ਜਾ ਲੈ ਕਰ ਲੈ ਕੱਪੜਿਆਂ ਦੇ ਨਾ ਕਰ ਲਈ ਤੁਸੀਂ ਤਾਂ ਇਹ ਕਿਵੇਂ ਠੀਕ ਹੈ ਕਿਵੇਂ ਕੰਮੀ ਵਾਲਿਆ ਆਹ ਟਾਇਟ ਹੋ ਰਿਹਾ ਹੈ ਟਾਇਟ ਹੋ ਰਿਹਾ ਆਹ ਦੇਖੀ ਤੜਕੀ ਲੱਗ ਰਹੀ ਹੈ ਓਏ ਓਏ ਦੇਖਿਆ ਕੰਦਰ ਦੇ ਓਏ ਓਏ ਓ ਟਾਇ ਹੋ ਵੀਰੇ ਓ ਤੁਹਾਡੀ ਕੁੜੀ ਚੋਦੇ ਸਾਰਾ ਮੂੰਹ ਮੂਤ ਤੇ ਤੁਹਾਡੀ ਆ ਮੂੰਹ ਤੇ ਚੜੇ ਪਿਆ ਸਾਰਾ ਮੂੰਹ ਲੱਭੜ ਗਿਆ ਮੂੰਹ ਤੇ ਚੰਗੇ ਚੱਕ ਓਏ ਕੰਮੀ ਵਾਲੇ ਓਏ ਐ ਚੱਕ ਲੱਭ
ਬਗੜੀ ਚੋਦੇ ਸਤਰੇ ਸਾਥ ਨਹੀਂ ਆਉਂਦੀ ਮੇਰਾ ਬਾਪ ਪਲਕ ਲੈ ਹੱਕ ਉਹ ਤੁਹਾਡੀ ਰੱਖੜੇ ਹਣ ਮਲ ਗਿਆ ਬੱਚੇ ਮੂਤ ਲੈ ਮਿੱਤਰਾਂ ਦੇ ਨਾਲ ਉਹ ਕੀੜੇ ਪਾ ਦੇ ਦੀ ਓਏ ਆ ਤੱਬੀ ਬੰਨੋ ਦੀ ਨੂੰ ਸਾਫ਼ ਕਰ ਓਏ ਨੂੰ ਸਾਫ਼ ਕਰ ਦੇ ਸਾਰਾ ਦਾ ਮੂੰਹ ਲੱਪੜਿਆ ਮੂੰਹ ਤੇ ਪੈਣ ਨੂੰ ਆ ਮਾਰ ਦੇ ਕੱਪੜਾ ਯਾਰ ਚੋਦਾ ਮੈਂ ਕਹੀ ਜਾਂਦਾ ਮੈਂ ਕਿਉਂ ਦੂ ਦੁਪਹਿਰੇ ਪੀ ਜਾਂਦਾ ਦੱਸ ਹਵੀ ਨਹੀਂ ਠੀਕ ਹੈ ਓਏ डांग लवे तेरा घर मेनू मेरे घरे ले जा ओए पागू जलेबी